ਜਿਰਵੇਨੋਂ ਮਿੱਥਈਏ ਦਰਵਾਜ਼ੇ ਦੇ ਕੋਲ ਵੰਜ ਬੈਠੀਏ ਆਪਣੀ ਬੱਚੀਆਂ ਦੇ ਹੱਥ ਉੱਤੋਂ ਦੇ ਕਰੇ ਨਿਸ਼ਚਾ ਉਸ ਅਮੀਨ ਅਮੀਨ ਆਖਣਾ ਤੇ ਮੈਂ ਦੁਆ ਕਰਨ ਲੱਗੀਆਂ ਹਾਂ ਅੱਲਾ ਇਨੀ ਅਸ਼ਕੂ ਇਲੈਕ ਬਾਰ ਬਾਰ ਅੱਲਾ ਦੇ ਸਾਹਮਣੇ ਇਲਤਜਾ ਕਰੇ ਅੱਲਾ ਮੈਂ ਆਪਣਾ ਦਰਦ ਦਿਲ ਆਪਣਾ ਦੁੱਖ ਤੇ ਆਪਣਾ ਹਮ ਆਪਣੀ ਮੁਸ਼ਕਿਲ ਤੇਰੇ ਸਾਹਮਣੇ ਪੇਸ਼ ਕਰੇਂਦੀ ਪਈਆਂ ਅੱਲਾ ਮੇਰਾ ਸ਼ਿਕਵਾ ਹੈ ਤਾਂ ਤੇਰੇ ਦਰਬਾਰ ਚ ਅੱਲਾ ਸ਼ਿਕਾਇਤ ਹੈ ਤਾਂ ਤੇਰੇ ਸਾਹਮਣੇ ਹੈ ਆਮਨਾ ਦਿਲਾਲ ਤਾਂ ਮਾਯੂਸ ਕਰ ਛੋੜੇ ਲੇਕਿਨ ਤੇਰੇ ਦਰਵਾਜ਼ੇ ਤੋਂ ਨਾ ਉਮੀਦ ਨਾ ਥਈ ਅਲਾਮਾ ਅਬੂ ਹਯਾਨ ਉਦਲਸੀ ਨੇ ਸ਼ੇਰ ਲਿਖੇ ਨਾ ਹਜ਼ਰਤ ਮਾਈ ਖੌਲਾ ਦੇ ਦਰ ਤੇ ਦਿਲ ਨੂੰ ਬਿਆਨ ਕੀਤਾ ਸੀ ਤੇ ਮਜ਼ਾ ਤਾਂ ਹੈ ਜੋ ਕਾਬੇ ਸ਼ਰੀਫ ਦਾ ਦਰਵਾਜ਼ਾ ਸਾਹਮਣੇ ਹੋਵੇ ਤੇ ਬੰਦਾ ਪੜ੍ਹੇ ਅਬੂ ਹਯਾਨ ਉਦਲਸੀ ਆਖਦਾ ਹੈ ਉਹ ਕਿਵੇਂ ਦਰਦੇ ਦਿਲ ਸੁਣਾਉਣ ਲੱਗੀ ਹੈ ਯਾ ਮਈਆ ਰਾ ਮਾਫਿਜ਼ ਜ਼ਮੀਰ ਵਾ ਯਸਮਾਉ ਇਹ ਸ਼ੇਰ ਹੈ ਨਾ ਅਲਾਮਾ ਅਬੂ ਹਯਾਨ ਉਦਲਸੀ ਦੇ ਮਾਈ ਖੋਲਾ ਤਾਂ ਇਹ ਆਖਾਈ ਅੱਲਾਹੁਮਾ ਇਨੀ ਅਸ਼ਕੂ ਇਲੈਕ ਕਿਉਂਕਿ ਦਰਦੇ ਦਿਲ ਰਲਦਾ ਮਿਲਦੇ ਤੈਨੂੰ ਮੈਂ ਸੁਣਾਵਣ ਲੱਗਾ ਹਾਂ ਅੱਲਾ ਮਾ ਉਦਲਸੀ ਆਖਦਾ ਹੈ ਯਾ ਮਈਆ ਰਾ ਮਾਫਿਜ਼ ਜ਼ਮੀਰ ਵਾ ਯਸਮਾਉ ਅੰਤਲ ਮੋਇਤੋ ਲੈ ਕੁੱਲ ਮਾ ਯੋ ਤਵੱਕਉ ਯਾ ਮਈਓ ਰਜਾ ਫਿਸ਼ਦਾਇ ਦੇ ਕੁੱਲ ਹਾ ਯਾ ਮਨ ਇਲੈਹਿਲ ਮੁਸ਼ਤਕਾ ਵਲ ਮਫਜ਼ਉ ਯਾ ਮਨ ਖਜ਼ਾਇਨ ਰਿਸਕੇ ਹੀ ਫੀ ਕੌਲ ਕੋ ਉਮਨੁਨ ਫਾਇਨਲ ਖੈਰਾ ਇੰਦਗਾ ਅਜਮਾਉ ਮਾਲੀ ਸਿਵਾ ਫਕਰੀ ਇਲੈਕਾ ਵਸੀਲਤੁਨ ਬਬਿਲ ਇਫਤਕਾਰ ਇਲੈਕਾ ਐਦੀ ਯੁਰਫਾਉ ਮਾਲੀ ਸਿਵਾ ਕਰਈ ਬੇ ਬਾਬੇ ਕਹੀਲਤੁਨ ਵਾਲਾ ਇਰਦਤ ਫਾਇਆ ਬਾਬੇ ਨ ਕਰਉ ਹਾਸ਼ਾ ਲੈ ਜੂਦੇ ਕਾ ਅੰਤੁ ਕੰਨੇ ਤਾਸੀਅਨ ਅਲਫਸਲ ਅਜਸਲ ਵਲ ਮਵਾਹਿਬ ਔਸਾਉ ਖੁਲਾਸਾ ਤੁਹਾਨੂੰ ਸੁਣਾਵਣ ਲੱਗਾ ਦੋਰੇ ਤਫਸੀਰ ਚ ਮੈਂ ਲਿਖਵੇਂਦਾ ਉਹਨਾਂ ਸ਼ਾਗਿਰਦਾਂ ਨੂੰ ਜਿਹੜਾ ਬੰਦਾ ਇੰਤਹਾਈ ਹਾਂ ਜਦ ਮੰਦ ਦੇ ਪਰੇਸ਼ਾਨ ਤੇ ਜ਼ਰੂਰਤਮੰਦ ਹੋਵੇ ਇਹ ਤਜਰਬਾ ਹੈ ਕਿ ਇਹ ਅਲਫਾਜ਼ ਦਰਦ ਦਿਲ ਨਾਲ ਰੱਬੁਲ ਆਲਮੀਨ ਦੇ ਸਾਹਮਣੇ ਪੇਸ਼ ਚਾ ਕਰੇ ਅੱਲਾ ਆਪਣੀ ਰਹਿਮਤ ਨਾਲ ਪਰੇਸ਼ਾਨੀ ਦੂਰ ਕਰ ਛੁੜੇਂਦਾ ਹੈ ਆਸੀ ਬੜੀ ਇਹਨਾਂ ਲਫ਼ਜ਼ਾਂ ਵਿੱਚ ਯਾ ਮਈਆ ਰਾ ਮਾਫਿਜ਼ ਜ਼ਮੀਰ ਵਾ ਯਸਮਾਉ ਅੰਤਲ ਮੋਇਤੋ ਲੈ ਕੁੱਲ ਮਾ ਯੋ ਤਵੱਕਉ ਐ ਦਿਲਾਂ ਦੀਆਂ ਜਾਣਨ ਵਾਲਾ ਜ਼ਬਾਨ ਦੀਆਂ ਸੁਣਨ ਵਾਲਾ ਅੱਲਾ ਜਿਹੜੀ ਰਹਿਮਤ ਤੇ ਨੇਮਤ ਦੀ ਉਮੀਦ ਹੋਵੇ ਹਰ ਸ਼ਹਿ ਦੇ ਤੇਰੇ ਕੋਲ ਖਜ਼ਾਨਾ ਦੇ ਢੇਰਾਂ ਦੇ ਢੇਰ ਲੱਗੇ ਹੋਏ ਨਾ ਯਾ ਮਈਓ ਰੱਜਾ ਫਿਸ਼ਦਾਏ ਦੇ ਕੁੱਲਹਾ ਅੱਲਾ ਜਿਤਨੀਆਂ ਤਕਲੀਫਾਂ ਦੇ ਮੁਸੀਬਤਾਂ ਹੋਵੇ ਨਾ ਉਮੀਦ ਬਾਕੀ ਹੁੰਦੀ ਏ ਤਾਂ ਤੇਰੇ ਦਰ ਦੀ ਹੁੰਦੀ ਏ ਸਾਰੀ ਖੈਰ ਕੱਠੀਏ ਤਾਂ ਅੱਲਾ ਕਰੀਮ ਤੇਰੇ ਖਜ਼ਾਨਾ ਵਿੱਚ ਕੱਠੀਏ ਯਾ ਮਨ ਖਜ਼ਾਇਨ ਰਿਸਕ ਹੀ ਫੀ ਕੌਲ ਕੌਨ ਉਮਨੁਨ ਫਾਇਨਲ ਖੈਰਾ ਇੰਦਕ ਅਜਮਾਉ ਅੱਲਾ ਤੇਰੇ ਕੌਲ ਕੁਨ ਵਿੱਚ ਹੋ ਵਹੀਂ ਅੱਲਾ ਇਰਾਦਾ ਕਰੇ ਕੰਮ ਥੀ ਮੈਂ ਦਉਂਦੇ ਅੱਲਾ ਤੇਰੀ ਗੱਲ ਕੁਨ ਦੇ ਅੰਦਰ ਸਾਰੇ ਦੇ ਸਾਰੇ ਖਜ਼ਾਨੇ ਜਮਾ ਹੀ ਨਾ ਮੈਂ ਗਰੀਬ ਤੇ ਵੀ ਅਹਿਸਾਨ ਚਾ ਕਰ ਐ ਮੇਰੇ ਪਰਵਰਦਿਗਾਰ ਮਾਲੀ ਸਿਵਾ ਫਕਰੀ ਇਲੈ ਕਾ ਵਸੀਲਤੋਂ ਮੈਂ ਬਿਲ ਇਫਤਕਾਰ ਇਲੈ ਕਾ ਐਦੀ ਯੁਰਫਾਉ ਅੱਲਾ ਹੀ ਕੋ ਮੇਰਾ ਵਸੀਲੇ ਜੋ ਮੈਂ ਮੰਗਣ ਲਿਆ ਤੂੰ ਦੇਵਣ ਲੈ ਅੱਲਾ ਮੈਂ ਮੋਤਾਜਾਂ ਤੇ ਦੂਤਾ ਤਹੇ ਤੇ ਆਜਸੀ ਨਾਲ ਫਕੀਰ ਬਣ ਕੇ ਹੱਦ ਫੈਲੇਵੇਂ ਨਿਨ ਤਾਂ ਤੇਰੇ ਦਰਬਾਰ ਚ ਫੈਲੇਵੇਂ ਨਿਨ ਅੱਲਾ ਇੱਕੋ ਮੇਰਾ ਹੀਲਾ ਹੈ ਜੋ ਤੇਰਾ ਦਰਵਾਜ਼ਾ ਖੜਕਾਉਣਾ ਹੈ ਤੇਰੇ ਦਰਵਾਜ਼ੇ ਤੋਂ ਬਗੈਰ ਹੋਰ ਕੋਈ ਦਰਵਾਜ਼ਾ ਨਹੀਂ ਜਿਹਦੇ ਤੇ ਮੈਂ ਚੱਲੀ ਵੰਨਿਆ ਆਮਨਾ ਦੇ ਲਾਲ ਤਾਂ ਨਾ ਉਮੀਦ ਕਰ ਛੋੜੇ ਪਰ ਤੇਰੀ ਰਹਿਮਤ ਤੂੰ ਨਾ ਉਮੀਦ ਨਾ ਹੋਈ ਅੱਲਾ ਜੇ ਤੂੰ ਨੇਕਾਂ ਦੀ ਸੁਣਨਾ ਗਰੀਬ ਕਿਹੜੇ ਪਾਸੇ ਵੈਸੇ
جی تیری رحمت دی امید نیک رکھے نہ گناہگار پروردگار کے کرے سی اچھا اللہ نو نہ سدا تا کینو سدا آئیزی کر کے جرے ویلے واپس ونجن لگیے آپ صلی اللہ علیہ وسلم فرمایا حضرت عائشہ ٹھہر ونج مائی خولا دی اللہ سن لئیے تے آیت نازل تھی سر کینو ماری سبق یاد ہے نا صحابہ کرام مرد ہیں یا عورتاں اوکھے ویلے پکار کہہ دی کرے دے ہاں نا اللہ کریم فرمایا قد سمع اللہ قول التی تجادل فی زوجہا و تشتقی اللہ اللہ چنگی طرح دے گل سنیے اس مائی دی تیری آپ صلی اللہ علیہ وسلم نال بحث کریں دی ہی تکرار کریں دی خامت دے بارے وچ بار بار منتا دے ترلے کریں دی ہی کوئی صورت دا بناو اللہ دے محبوب آپ جرولے مایوں سنو کر چکے ہیں بتشتکی اللہ کہیں قبر دے نہیں گئی کہ شجر دے سامنے نہیں جھکی کہ دربار دے چادرہ نہیں من چڑھائیاں منتا من ہوتیاں گینیاں نہیں من جیتیاں ترہ چار سال پتر نہیں تھیا بس فلانے قبر دی مٹی کاکی تار دے دربار دی منت کیوں ہون اکرام حضد ہے نہیں تورا گواڑی کاکی آلی سرکار ہے ہائے ہائے کاکی آلی سرکار ترہ چار سال اولاد نہیں تھا ہی فلانے شاپات شامالے دربار دی مٹی یہ کہ اکے دھاگا ناب کے گھنیاں نے قبر دا اے دھاگا برنے ہیں تاکہ اولاد تھی ونیے تے مائی خولا گے کی دے تشتگی اللہ قرآن دے لفظ تشتگ ایمان یقین صحابہ اللہ ہویا تا ہدایت ملنی ہے تشتگی اللہ دے سامنے اپنا دامن چا پھیلایا سا اللہ دے سامنے حد بلن چکی دے واللہ یسمع تحاورکما ان اللہ سمیع بصیر اللہ تو سا دوہا دا سوال جواب چنگی طرح دے سنداری ہے وہ بار بار منت کرے تے تو سانکھو میں کچھ نہ کر سکتا میں اللہ سنتا پیم ایک دفعہ حضرت عمر رضی اللہ تعالیٰ دور عجم دے بادشاہ کب دے ہن حضرت عمر دنا سنکے اپنے ایوانہ دے محلہ دے چا وہ فاروق اعظم زمین ہی زلزل آیا حضرت عمر نے درہ مارے زمین تے پھیر وان کیا میں عمر تیرے تے انصاف نہیں کیتا 1400 سال ہو گئے مدینے سلسلہ نہیں آیا